मास्टर सलीम का जो चलान कट्ट दल्ला चलिया तो मास्टर सलीम किमें हाथ जोड़ के पुलिस अगे तरले करते विखाई दे रहे बहाने भी लगा रहे हैं कि भी मास्टर सलीम ने जो मास्क नहीं पाया उसू छड़ क्यों गया जो रसूखदार लोग है जो सिफारशा वाले लोग है जो चार पैसों वाले लोग आ वो कानून दियां शरेआम धज्जियां उड़ा रहे हैं। दूजे पासे जदों ये वीडियो वायरल हुई तो बहुत सारे चैनलों ने यह खबर लगा दित्तियां कि मास्टर सलीम का चलान कटिया गया जो कि यह बिल्कुल झूठियां भी साबित हुई। तुसी देख रहे हो सांझी न्यूज पोर्टल। कोरोना का कहर दिनों दिन बढ़ता जा रहा है जिसनू वेखदिया पंजाब सरकार पूरी तरह चिंतित है ते हर एक व्यक्ति के मूँह ते मास्क पाउणा लाजमी कर दिता गया है जिस मगरों पंजाब पुलिस वालों शहरां कस्बियां दे विच नाके लगा के धड़ाधड़ चलान भी कट्टे जा रहे आ। पर दूजे पासे ये भी वेखण नू मिल रहा जिहड़े रसूखदार लोग आ जिहड़े सिफारशां वाले लोग आ जिहड़े चार पैसों वाले लोग आ वो कानून दियां शरेआम धज्जियां उड़ा रहे हैं वो कानून की पालना नहीं कर रहे। एक यहोजा मामला फगवाड़ा के शुगर मिल चौंक तो सामने आ रहा जिथे पंजाब के उगे गायक मास्टर सलीम जो हमेशा ही सुरखियों के रेंदे आज अपने साथियों समेत गड्डियां काफे राही फगवाड़ा तो लंघ रहे सन तो फगवाड़ा के शुगर मिल चौंक के पुलिस वालों हाथ दे के उन्होंने रोकया गया जो वेख्या गया उन्होंने मूँह से मास्क नहीं पाया सी उन्होंने साथियों ने मास्क नहीं पाया सी जिस मगरों पुलिस ने चलान कटना चाहिया पर मास्टर सलीम ते पंजाब पुलिस की आपस में काफ़ी नोक झोंक भी हुई तानोमेनी भी हुई पर उस मगरों मास्टर सलीम का चलान नहीं कटिया गया उसनू छड़ दिता गया। तुसी जानते हो बीते दिनों तो पंजाब के लोग बार बार दुहाई पा रहे सन कि पंजाब पुलिस धक्का कर रही है पंजाब पुलिस आम लोगों नू चलान कट रही है आम लोगों के तशद्दुद कर रही है आम लोगों से सख्ती कर रही है पर दूजे पासे जिहड़े रसूखदार लोग आ जां जिहड़े MLA साहिबानां दीआं सिफारशां वाले आ MP दीआं सिफारशां वाले आ उन्हां नू छड रही है वो अज उन्हां दे जिहड़े दोष सी वो सिद्धो सिद्धी साबित हुंदे भी दिखाई दे रहे आ। दूजे पासे इस वीडियो में तुहानू इह भी दिखावांगे कि मास्टर सलीम का जो चलान कट्टण दीआं गल्लां चलीआं ते मास्टर सलीम किमें हाथ जोड़ के पुलिस अगे तरले करते विखाई दे रहे बहाने भी लगा रहे हैं कि मेरा ऑपरेट होया सी हालांकि पुलिस अधिकारी यह गल कह रहा कि ऑपरेट तुहाडा होया सी तुहाडे बाकी बंदियां ने मास्क क्यों नहीं पाया। गल्लां बातां काफ़ी हुई जदों चलान कट्टण की सिर्फ 1000 रुपए की गल चली तो पुलिस अफसर भारत भूषण ने सीधे तौर पर कहा कि तुम बड़े बंदे हो तुहाडे कोल पैसे भी है तुम इस तरह क्यों कर दे सिर्फ 1000 रुपए का चलान आ तो तुहाडा सिर्फ 250-250 रुपया आना चार जणिआं नूं काफ़ी उत्ते गल्लां बातां होईयां ते उत्ते खड़े लोगों ने वीडियो अपने मोबाइलों के कैद भी कर ली। पर सवाल यह हैगा भी मास्टर सलीम ने जो मास्क नहीं पाया सी उसनू छड्या क्यों गया आओ तुहानू विखाउणे आ उत्थे दी वीडियो किवें पुलिस ते मास्टर सलीम दे विच नोक झोंक गई आ वेखो करके नहीं इनी बुजदड़ी ना विखाओ मालक ने बहुत कुछ दिता दूजे पासे जदों इस सारे मामले की जानकारी लैण लई मौके ते मौजूद जिहड़े SI भारत भूषण सन उन्हां नाल फोन ते जदों पत्रकार ने गलबात की उन्होंने पूछा कि मास्टर सलीम का चलान क्यों नहीं कट्टिया गया
तो उन्होंने एक काफ़ी सीधा जिहा बयान दिता। उन्होंने कहा कि जेडे लोग शहर के रसूखदार होंगे आ मास्क जे नहीं भी पाते तो उन्होंने छड़ना पैंदा आ, इस करके चलान नहीं किया गया। पर सवाल यही हैगा लोगों का कि रसूखदार कानून की पालना नहीं करनगे, कि रसूखदार अजे भी कानून दियां धज्जियां इसे तरह उड़ाउणगे, कि आम लोग जेडे मजबूरी दे विच काली काली किते मास्क नहीं पा सके, जां जेडे आम लोग गड्डी दे विच बैठे जा रहे आ कि उन्होंने चलान कट्टे जाणगे। हालांकि भारत का कानून तो यही कहता भी जिहड़ा कानून हैगा आ ਉਹ ਤਾਂ ਹਰ ਇੱਕ ਲਈ ਸਾਂਝਾ ਹੈਗਾ। ਜਿਹੜਾ ਵੀ ਦੋਸ਼ੀ ਹੈਗਾ, ਜਿਹੜਾ ਕਾਨੂੰਨ ਦੀ ਪਾਲਣਾ ਨਹੀਂ ਕਰਦਾ, ਚਾਹੇ ਗਰੀਬ ਆ, ਚਾਹੇ ਅਮੀਰ ਆ, ਚਾਹੇ ਆਮ ਆ, ਚਾਹੇ ਖਾਸ ਆ, ਚਾਹੇ ਕੋਈ ਨਿੱਕਾ ਆ, ਚਾਹੇ ਕੋਈ ਵੱਡਾ, ਚਾਹੇ ਕੋਈ ਸਿਫਾਰਸ਼ੀ ਆ, ਚਾਹੇ ਕੋਈ ਗੈਰ ਸਿਫਾਰਸ਼ੀ ਆ, ਕਾਨੂੰਨ ਇੱਕ ਆ ਵੀ ਉਹਨਾਂ 'ਤੇ ਵੀ ਕਾਰਵਾਈ ਹੋਣੀ ਚਾਹੀਦੀ ਸੀ। ਇਸ ਮਸਲੇ ਦੇ ਨਾਲ ਜਿਹੜਾ ਕਿ ਲੋਕਾਂ ਦੇ ਵਿੱਚ ਰੋਸ ਸੀ ਉਹ ਵੀ ਵਧਿਆ ਅਤੇ ਪੁਲਿਸ ਤੋਂ ਭਰੋਸਾ ਵੀ ਉੱਠਦਾ ਵਿਖਾਈ ਦਿੱਤਾ ਆ। ਦੂਜੇ ਪਾਸੇ ਜਦੋਂ ਇਹ ਵੀਡੀਓ ਵਾਇਰਲ ਹੋਈ ਤਾਂ ਬਹੁਤ ਸਾਰੇ ਚੈਨਲਾਂ ਨੇ ਇਹ ਖਬਰਾਂ ਲਗਾ ਦਿੱਤੀਆਂ ਕਿ ਮਾਸਟਰ ਸਲੀਮ ਦਾ ਚਲਾਨ ਕੱਟਿਆ ਗਿਆ, ਜੋ ਕਿ ਇਹ ਬਿਲਕੁਲ ਝੂਠੀਆਂ ਵੀ ਸਾਬਤ ਹੋਈਆਂ। ਜਦੋਂ ਫਗਵਾੜਾ ਦੇ SHO ਨਵਦੀਪ ਸਿੰਘ ਤੋਂ ਜਾਣਕਾਰੀ ਲਈ, ਉਹਨਾਂ ਨੇ ਕਿਹਾ ਕਿ ਮਾਸਟਰ ਸਲੀਮ ਦਾ ਚਲਾਨ ਨਹੀਂ ਹੋਇਆ, ਹਾਲਾਂਕਿ ਜਿਹੜੇ ਮਾਸਟਰ ਸਲੀਮ ਦੀ ਗੱਡੀ ਵਿੱਚ ਬੈਠੇ ਸਨ ਉਹਨਾਂ ਦਾ ਚਲਾਨ ਕੱਟਿਆ ਗਿਆ। ਅਤੇ ਨਾਲ ਹੀ ਉਹਨਾਂ ਨੇ ਫਗਵਾੜਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਅਪੀਲ ਕੀਤੀ ਕਿ ਬਿਮਾਰੀ ਬੜੀ ਭਿਆਨਕ ਹੈਗੀ ਆ, ਇਸ ਤੋਂ ਬਚਣ ਦੇ ਲਈ ਜੋ ਵੀ ਸਰਕਾਰ ਹੁਕਮ ਦਿੰਦੀ ਆ ਉਹਦੀ ਪਾਲਣਾ ਕਰਨੀ ਚਾਹੀਦੀ ਆ, ਮਾਸਕ ਲਾ ਕੇ ਰੱਖਣਾ ਚਾਹੀਦਾ, ਸੋਸ਼ਲ ਡਿਸਟੈਂਸ ਬਣਾ ਕੇ ਰੱਖਣਾ ਚਾਹੀਦਾ, ਹੱਥਾਂ ਨੂੰ ਸੈਨੇਟਾਈਜ਼ ਕਰਨਾ ਚਾਹੀਦਾ ਤਾਂ ਜੋ ਕਿ ਅਸੀਂ ਸਾਰੇ ਸੇਫ ਰਹਿ ਸਕੀਏ। ਹੋਰ ਕੀ ਕਿਉਂ ਨਹੀਂ ਕਿਹਾ ਉਹ ਵੀ ਤੁਸੀਂ ਸੁਣ ਲਓ। ਤੇ ਸਾਹਿਬ ਇੱਕ ਨਾ ਆਪਣੇ ਥਾਣਾ ਸਿਟੀ ਦੀ ਅਤੇ ਮਾਸਟਰ ਸਲੀਮ ਦੀ ਇੱਕ ਵੀਡੀਓ ਸੋਸ਼ਲ ਮੀਡੀਆ 'ਚ ਆ ਰਹੀ ਹੈ, ਕੀ ਕਹਿਣਾ ਉਹਦੇ ਬਾਰੇ? ਇਹਦੇ ਬਾਰੇ ਇਹ ਹੈ ਕਿ ਕੱਲ੍ਹ ਕਿਉਂਕਿ ਸੀਨੀਅਰ ਅਫਸਰਾਂ ਦੇ ਹਿੱਤਾਂ ਦੇ ਉੱਤੇ ਜਿਹੜੀ ਨਾਕਾਬੰਦੀ ਚੱਲਦੀ ਪਈ ਹੈ, ਅਸੀਂ ਲੋਕਾਂ ਨੂੰ ਅਵੇਅਰ ਵੀ ਕਰਦੇ ਹਾਂ, ਬਟ ਦੇਖੋ ਇਹ 22 ਮਾਰਚ ਤੋਂ ਲੋਕਡਾਊਨ ਸ਼ੁਰੂ ਹੋਇਆ ਸੀਗਾ, ਹੁਣ ਆਲਮੋਸਟ ਜਿਹੜਾ 1 ਸਾਲ ਹੋ ਗਿਆ, ਹਾਲੇ ਤੱਕ ਲੋਕਾਂ ਨੂੰ ਇਹ ਨਹੀਂ ਪਤਾ ਵੀ ਅਸੀਂ ਇਹ ਜਿਹੜੇ ਇਹਦੀ ਵਾਇਲੇਸ਼ਨ ਕਰਦੇ ਪਏ। ਇਸੇ ਦੇ ਸੰਬੰਧ ਅਸੀਂ ਸ਼ੂਗਰ ਮਿਲ ਚੌਂਕ ਸਬ ਇੰਸਪੈਕਟਰ ਸਾਡੇ ਇੱਥੇ ਉਹਨਾਂ ਨੇ ਨਾਕਾ ਲਾਇਆ ਹੋਇਆ ਸੀਗਾ, ਪਰ ਕੁਛ ਉਹਨਾਂ ਨੇ ਅਡੀਸ਼ਨ SHO ਦੇ, ਤਾਂ ਉਸੇ ਦੌਰਾਨ ਹੀ ਜਿਹੜੀ ਆ ਉਹ ਜਦੋਂ ਉਹਨਾਂ ਨੇ ਗੱਡੀ ਰੋਕਿਆ ਤਾਂ ਗੱਡੀ ਦੇ ਵਿੱਚ ਮਾਸਟਰ ਸਕੀਮ ਸੀਗਾ, ਉਹਦੀ ਇਹੀ ਗੱਡੀ ਸੀ ਇਨਫੈਕਟ, ਫਿਰ ਉਹਦਾ ਜਿਹੜਾ ਚਲਾਨ ਕਰ ਦਿੱਤਾ ਗਿਆ। ਇਹ ਚਲਾਨ ਕਿਹਦਾ ਕੱਟਿਆ ਗਿਆ ਜੀ? ਇਹ ਗੱਡੀ ਦੇ ਵਿੱਚ ਮੇਰੇ ਕੋਲ ਗੱਡੀ ਦਾ ਸਵਾਰ ਸੀ ਜਿਹੜੇ ਬੰਦੇ ਨੇ ਮਾਸਕ ਨਹੀਂ ਪਾਇਆ ਉਹਨਾਂ ਦਾ ਚਲਾਨ ਕੀਤਾ। ਉਸੇ ਗੱਡੀ ਦੇ ਵਿੱਚ ਮਾਸਟਰ ਸਲੀਮ ਵੀ ਸੀ? ਹਾਂ ਬਿਲਕੁਲ, ਉਸੇ ਗੱਡੀ 'ਚ ਮਾਸਟਰ ਸਲੀਮ ਸੀ। ਅਤੇ ਕੀ ਕਹਿਣਾ ਚਾਹੁੰਦੇ ਤੁਸੀਂ ਆਮ ਪਬਲਿਕ ਨੂੰ ਜੇ ਮਾਸਟਰ ਸਲੀਮ ਦਾ ਚਲਾਨ? ਸਾਰਿਆਂ ਨੂੰ ਅਪੀਲ ਤਾਂ ਇਹੀ ਆ ਵੀ ਜਿੱਦਾਂ ਹੁਣ ਅੱਜ 9 ਵਜੇ ਕਰਫਿਊ ਜਿਹੜਾ ਆ ਸਟਾਰਟ ਹੋ ਗਿਆ ਲੋਕਡਾਊਨ, ਹੁਣ ਇਹ ਸਾਰਿਆਂ ਨੂੰ ਪਤਾ ਸੋਸ਼ਲ ਮੀਡੀਆ ਸਾਰੇ ਕੋਲ ਐਪ ਹੈਗੀ ਆ, ਸਾਰੇ ਇੱਕ ਦੂਜੇ ਨੂੰ ਜਾਣਦੇ, ਅਤੇ ਇਹੀ ਆ ਵੀ ਜੇ ਆਪਾਂ ਇਹ ਜੇ ਵਾਧਾ ਪਿਆ ਆ ਤਾਂ ਆਪਣੀ ਜਿਹੜੀ ਆਜ਼ਾਦੀ ਆ ਉਹ ਵੀ ਘਾਟਾ ਹੋ ਰਹੀ ਹੈ। ਹੁਣ ਤੁਸੀਂ ਦੇਖੋ ਪਹਿਲਾਂ ਜਿਹੜੀ ਸੀ ਕਿ 11 ਤੋਂ 5 ਦਾ ਸੀ, ਹੁਣ 9 ਤੋਂ ਵੀ ਹੋ ਗਿਆ, ਜੇ ਇੱਦਾਂ ਹੀ ਅਲਾਰਮਿੰਗ ਰੇਟ ਦੇ ਵੱਧਦਾ ਗਿਆ ਤਾਂ ਹੋ ਸਕਦਾ ਇਹ ਫਿਊਚਰ ਜਿਹੜਾ ਹੋਰ ਵੀ ਲੰਬਾ ਚੱਲੇ। ਸੋ ਇਸ ਕਰਕੇ ਆਪਣੀ ਫਰੀਡਮ ਨੂੰ ਜਿਹੜੇ ਆਪਾਂ ਘੁੰਮਦੇ ਪਏ ਇਹਨੂੰ ਥੋੜ੍ਹਾ ਰਿਸਟ੍ਰਿਕਸ਼ਨ ਕਰੋ, ਕੱਟ ਆਫ ਕਰੋ, ਅਤੇ ਮਾਸਕ 'ਤੇ ਜਿਹੜੇ ਜਿੱਦਾਂ ਆਪਾਂ ਬਾਕੀ ਦੀ ਉਹ ਵਾਇਲੇਸ਼ਨ ਜਿਹੜੀ ਆ ਚੱਲਦੀ ਪਈ ਉਹ ਨਾ ਕਰੋ। ਮਤਲਬ ਫਗਵਾੜਾ ਪੁਲਿਸ ਕੋਲ ਚਾਹੇ ਕੋਈ ਗਰੀਬ ਆ ਅਤੇ ਚਾਹੇ ਕੋਈ ਅਮੀਰ ਆ, ਉਹਨੂੰ ਬਖਸ਼ਿਆ ਨਹੀਂ ਜਾਏਗਾ? ਦੇਖੋ ਅਸੀਂ ਤਾਂ ਇੱਦਾਂ ਹੈ ਵੀ ਜਿਹੜਾ ਬੰਦਾ ਗਰੀਬ ਆ ਹਰ ਬੰਦੇ ਨੂੰ ਇਸ ਚੀਜ਼ ਬਾਰੇ ਪਤਾ ਹੈ, ਲੋ ਸਾਰੇ ਵਾਸਤੇ ਸੇਮ ਆ। ਕਈ ਵਾਰੀ ਅਸੀਂ ਕਿਸੇ ਬੰਦੇ ਨੂੰ ਦੇਖ ਲੈਂਦੇ ਵੀ ਉਹ ਐਡਾ ਕੁ ਅਨਅਵੇਅਰ ਆ ਵੀ ਉਹਨੂੰ ਅਸੀਂ ਜਿਹੜੇ ਆ ਮਾਸਕ ਜਿਹੜੇ ਦਿੰਦੇ ਨਹੀਂ ਅਸੀਂ ਨਾਕਿਆਂ ਦੇ ਉੱਤੇ, ਤਾਂ ਜਿਹੜੇ ਬੰਦੇ ਜਿਹਨਾਂ ਨੂੰ ਪਤਾ ਆ ਗੱਡੀਆਂ 'ਚ ਘੁੰਮਦੇ ਆ ਅਤੇ ਉਹਨਾਂ ਬੰਦਿਆਂ 'ਤੇ ਅਸੀਂ ਇਹ ਕਰ ਆਪਣੇ ਜਿਨ੍ਹਾਂ ਨੇ ਚਲਾਨ ਕੱਟਿਆ ਉਹਨਾਂ ਨੇ ਇੱਕ ਦੱਸਿਆ ਸੀ ਵੀ ਮਾਸਕ ਸਲੀਮ ਜਿਹਨੇ ਚਲਾਨ ਮਾਸਕ ਪਾਇਆ ਹੋਇਆ ਸੀ ਉਸ ਟਾਈਮ ਨਹੀਂ ਪਾਇਆ ਹੋਇਆ ਸੀ? ਨਹੀਂ, ਇਹਦੇ ਬਾਰੇ ਮੈਨੂੰ ਡਿਟੇਲ 'ਚ ਨਹੀਂ ਪਤਾ ਹੈ, ਬਟ ਫਿਰ ਵੀ ਜਿਹੜੀ ਮੈਂ ਵੀਡੀਓ ਦੇਖੀ ਹੈ ਉਹਦੇ ਵਿੱਚ ਉਹ ਆਰਗੂਮੈਂਟ ਕਰ ਰਹੇ ਆ, ਅਤੇ ਇਸ ਕਰਕੇ ਜਿਹੜਾ ਚਲਾਨ ਦੀ ਤਾਂ ਬਣਦਾ ਤਾਂ ਹੋਣੀ। ਸਰ ਤੁਸੀਂ ਇਹ ਸਾਰੀ ਖਬਰ ਵੇਖੀ ਹੈ ਤਾਂ ਹੁਣ ਨਿਤਾਰਾ ਤੁਸੀਂ ਹੀ ਕਰਨਾ ਹੈ ਕਿ ਰਸੂਖਦਾਰ ਬੰਦੇ ਜੇਕਰ ਮੂੰਹ 'ਤੇ ਮਾਸਕ ਨਹੀਂ ਪਾਉਂਦੇ ਤਾਂ ਉਹ ਠੀਕ ਆ, ਰਸੂਖਦਾਰ ਬੰਦੇ ਸਿਫਾਰਸ਼ਾਂ ਵਾਲੇ ਬੰਦੇ ਜੇਕਰ ਕਾਨੂੰਨ ਦੀਆਂ ਧੱਜੀਆਂ ਉਡਾਉਂਦੇ ਆ ਉਹ ਵੀ ਠੀਕ ਆ, ਰਸੂਖਦਾਰ ਬੰਦੇ ਅਮੀਰ ਬੰਦੇ ਜਿਹੜੇ ਕਾਨੂੰਨ ਨੂੰ ਟਿੱਚ ਨਹੀਂ ਜਾਣਦੇ ਉਹ ਵੀ ਠੀਕ ਆ, ਪਰ ਇਹ ਜਿਹੜਾ ਕਾਨੂੰਨ ਆ ਸਿਰਫ ਆਮ ਲੋਕਾਂ ਲਈ ਆ, ਇਹ ਕਾਨੂੰਨ ਸਿਰਫ ਗਰੀਬਾਂ ਲਈ ਆ, ਇਹ ਇੱਕ ਜਿਹੜਾ ਇਸ ਤੋਂ ਸਾਫ ਦਿਖਾਈ ਦਿੱਤਾ ਹੈਗਾ ਆ। ਸੋ ਚਾਹੀਦਾ ਤਾਂ ਇਹ ਸੀ ਦੋਸ਼ੀ ਕੋਈ ਹੋਵੇ ਉਸ 'ਤੇ ਕਾਰਵਾਈ ਹੋਣੀ ਚਾਹੀਦੀ ਸੀ, ਉਸਦਾ ਚਲਾਨ ਕੱਟਣਾ ਚਾਹੀਦਾ ਸੀ। ਸੋ ਸਾਰੇ ਪਾਸੇ ਇਹਦੀ ਕਾਫੀ ਚਰਚਾ ਵੀ ਹੋ ਰਹੀ ਆ। ਕੈਮਰਾਮੈਨ ਜੱਜ ਸ਼ਰਮਾ ਨਾਲ ਹਰਦੀਪ ਸਿੰਘ ਤੱਗੜ, ਸਾਂਝ TV ਫਗਵਾੜਾ। ਹੁਣ ਸਮੱਸਿਆ ਭਾਵੇਂ ਕੋਈ ਵੀ ਹੋਵੇ ਇੱਧਰ ਉੱਧਰ ਨਾ ਘੁੰਮੋ, ਕਿਉਂਕਿ ਤੰਤਰ ਮੰਤਰ ਦੇ ਸਮਰਾਟ ਗੁਰੂ ਅਜਮੇਰੀ ਬਾਬਾ ਜੀ ਲੁਧਿਆਣੇ ਵਾਲੇ ਕਰਨਗੇ ਹਰ ਸਮੱਸਿਆ ਦਾ ਸਮਾਧਾਨ। ਹਰ ਇੱਕ ਕੰਮ ਦੀ ਗਰੰਟੀ ਅਸਟਾਮ ਪੇਪਰ ਤੇ ਲਿਖ ਕੇ ਲਓ। ਹੁਣ ਤੱਕ ਲੱਖਾਂ ਹੀ ਲੋਕ ਫਾਇਦਾ ਉਠਾ ਚੁੱਕੇ ਹਨ, ਤੁਸੀਂ ਵੀ ਵੇਖੋ ਚਮਤਕਾਰ। ਤੁਸੀਂ ਰੋਂਦੇ ਹੋਏ ਆਓਗੇ ਤੇ ਹੱਸਦੇ ਹੋਏ ਜਾਓਗੇ। ਪਰੇਸ਼ਾਨੀ ਭਾਵੇਂ ਕਿੱਡੀ ਵੀ ਹੋਵੇ, ਜਿਵੇਂ ਸੌਂਤਣ ਦੁਸ਼ਮਣ ਤੋਂ ਛੁਟਕਾਰਾ, ਪਤੀ ਪਤਨੀ ਵਿੱਚ ਅਣਬਣ, ਔਲਾਦ ਦਾ ਕਹਿਣੇ ਤੋਂ ਬਾਹਰ ਹੋਣਾ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਲੰਬੀ ਬਿਮਾਰੀ ਤੋਂ ਛੁਟਕਾਰਾ ਪਾਉਣਾ, ਵਿਦੇਸ਼ ਯਾਤਰਾ ਵਿੱਚ ਰੁਕਾਵਟ, PR ਵਿੱਚ ਰੁਕਾਵਟ, ਪ੍ਰੇਮ ਵਿਆਹ ਜਾਂ ਫਿਰ ਉਸੇ ਪ੍ਰੇਮੀ ਪ੍ਰੇਮਿਕਾ ਨੂੰ ਮਨਾਉਣਾ, ਆਪਣੇ ਪਤੀ ਬੇਟੇ ਜਾਂ ਭਰਾ ਨੂੰ ਨਸ਼ਾ ਛੁਡਾਉਣਾ,
लॉटरी सट्टे दा नंबर, घर विच खून दे छिट्टे आउणा अते जादू टूने तो इलावा कारोबार विच आ रही परेशानियां या घरेलू झगड़िया वर्गिया ए टू जेड समस्यावां दा हल तुरंत कीता जांदा है। बाबा जी कहंदे ने करके विखांदे हन, साडे तो पहला काम करन वाले नूं 11 लख दा इनाम। सारियां थावां तो धक्के खा के अग चुके लोग एक बार फोन जरूर करन, एक फोन कॉल थोड़ी बदल सकदा है जिंदगी, ता फिर देर क्यों, हुणे कॉल करो 98 768 00 768।